ट्रिपल जी पेश करते हैं ਸਸਿਕਾਲ ਦੋਸਤੋ ਮੈਂ ਤੁਹਾਡਾ ਆਪਣਾ ਚਾਚਾ ਬਿਸ਼ਨਾ ਤੇ ਇੱਕ ਵਾਰੀ ਫੇਰ ਤੁਹਾਡਾ ਹਰਮਨ ਪਿਆਰਾ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ ਸਾਡੇ ਵਿਹੜੇ ਤੇ ਸਾਡੇ ਵਿਹੜੇ 'ਚ ਅੱਜ ਸ਼ਿਰਕਤ ਕੀਤੀ ਹੈ ਇੱਕ ਹੋਰ ਹਸਤੀ ਨੇ ਯਾਨੀ ਕਿ ਪੰਜਾਬ ਨਹੀਂ ਪੂਰੇ ਹਿੰਦੁਸਤਾਨ ਦੀ ਸੁਰੀਲੀ ਆਵਾਜ਼ ਦਾ ਮਾਲਕ ਜਿਹਦੇ ਕੰਠ ਦੇ ਵਿੱਚ ਮਾਂ ਸਰਸਵਤੀ ਦਾ ਵਾਸ ਮੇਰੀ ਮੁਰਾਦ ਤੁਹਾਡਾ ਹਰਮਨ ਪਿਆਰਾ ਰਣਜੀਤ ਰਾਣਾ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਇਹ ਜਗਤ ਚਾਚਾ ਜਾਣੀ ਕਿ ਇੱਥੋਂ ਸ਼ੁਰੂ ਹੋ ਜਾਂਦੇ ਹਾਂ ਅਤੇ ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਮੇਰੇ ਬਹੁਤ ਪਿਆਰੇ ਪਿਆਰੇ ਚਾਹੁਣ ਵਾਲੇ ਸਾਰੇ ਦਰਸ਼ਕਾਂ ਨੂੰ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਆਦਾਬ ਸਲਾਮ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਰਣਜੀਤ ਰਾਣਾ ਜੀ ਸਾਡੇ ਵਿਹੜੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ ਸਾਡਾ ਵਿਹੜਾ ਤੁਹਾਡਾ ਆਪਣਾ ਹੀ ਵਿਹੜਾ ਜੀ ਜਦੋਂ ਚਾਚਾ ਸਾਰਿਆਂ ਦਾ ਸਾਂਝਾ ਤਾਂ ਵਿਹੜਾ ਆਪਣਾ ਹੋ ਗਿਆ ਨਾ ਹਾਂਜੀ ਹਾਂਜੀ ਅਤੇ ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਕਰਾਂਗੇ ਮਤਲਬ ਹਾਸੇ ਮਜ਼ਾਕ ਦੇ ਨਾਲ ਨਾਲ ਕੁਝ ਇਹੋ ਜਿਹੀਆਂ ਗੱਲਾਂ ਜਿਹੜੀਆਂ ਮਤਲਬ ਅੱਜ ਤੱਕ ਤੁਸੀਂ ਕਿਸੇ ਨਾਲ ਸ਼ੇਅਰ ਨਹੀਂ ਕੀਤੀਆਂ ਪਰ ਸਾਡੇ ਪ੍ਰੋਗਰਾਮ 'ਚ ਕਰਨੀਆਂ ਪੈਣ ਕਿਆ ਬਾਤ ਜ਼ਰੂਰ ਜੀ ਜ਼ਰੂਰ ਪੱਕਾ ਕਰੂੰਗਾ ਵਾਅਦਾ ਰਿਹਾ ਜੀ ਅਤੇ ਆਪਾਂ ਹਾਸੇ ਹਾਸੇ 'ਚ ਇਹ ਪੁੱਛ ਲਈਏ ਕਿ ਸਭ ਤੋਂ ਪਹਿਲਾਂ ਮੈਨੂੰ ਦੱਸੋ ਕਿ ਰਣਜੀਤ ਰਾਣਾ ਜਿਹੜਾ ਤੁਹਾਡਾ ਨਾਮ ਆ ਇਹ ਤੁਹਾਨੂੰ ਮਤਲਬ ਸਰੋਤਿਆਂ ਨੇ ਤੁਹਾਡਾ ਨਾਂ ਦਿੱਤਾ ਜਾਂ ਫੈਮਿਲੀ ਨੇਮ ਹੈ ਪਹਿਲਾਂ ਤਾਂ ਥੈਂਕ ਯੂ ਤੁਹਾਡਾ ਉਹ ਸਵਾਲ ਤੁਸੀਂ ਸ਼ੁਰੂ ਕਰ ਦਿੱਤੇ ਜਿਹੜੇ ਕਦੀ ਕਿਸੇ ਨੇ ਪੁੱਛੇ ਨਹੀਂ ਹੁੰਦੇ ਸੋ ਥੈਂਕ ਯੂ ਰਣਜੀਤ ਰਾਣਾ ਮੇਰਾ ਘਰ ਦਾ ਨਾਮ ਰਾਣਾ ਅਤੇ ਇਸ ਕਰਕੇ ਰਣਜੀਤ ਫੁੱਲ ਨੇ ਮੇਰਾ ਰਣਜੀਤ ਹੁਸੈਨ ਇਸ ਕਰਕੇ ਰਣਜੀਤ ਰਾਣਾ ਅਤੇ ਉਹ ਈਜ਼ੀ ਹੋ ਗਿਆ ਰਾਣਾ ਛੋਟਾ ਨਾਮ ਆ ਤਾਂ ਰਣਜੀਤ ਰਾਣਾ ਹੋ ਗਿਆ ਘਰ 'ਚ ਵੀ ਰਾਣਾ ਹੀ ਕਹਿੰਦੇ ਸੀ ਇਸ ਕਰਕੇ ਸਰੋਤਿਆਂ ਨੂੰ ਹੋਰ ਅੱਛਾ ਲੱਗਿਆ ਉਹਨਾਂ ਨੇ ਰਣਜੀਤ ਰਾਣਾ ਬਣਾ ਦਿੱਤਾ ਜੀ ਹਾਂਜੀ ਜਿੱਦਾਂ ਜੀ ਇਹਨਾਂ ਦਾ ਨਾਂ ਹੈ ਰਣਜੀਤ ਰਾਣਾ ਅਤੇ ਉਹਨਾਂ ਹੀ ਸੁਰੀਲਾ ਇਹਨਾਂ ਦਾ ਗਾਣਾ ਵਾਹ ਕਿਆ ਬਾਤ ਹੈ ਜੀ ਕਾਫੀ ਅਮਲਾਇਆ ਤੁਸੀਂ ਵਾਹ ਕਿਉਂਕਿ ਮੈਂ ਤੁਹਾਡਾ ਇੱਕ ਗਾਣਾ ਮੈਨੂੰ ਬਹੁਤ ਵਧੀਆ ਲੱਗਦਾ ਵੈਸੇ ਤਾਂ ਸੈਡ ਸੌਂਗ ਗਾਣੇ ਤੁਹਾਡੇ ਸਾਰੇ ਮੈਨੂੰ ਬਹੁਤ ਵਧੀਆ ਲੱਗਦੇ ਆ ਅਤੇ ਇੱਕ ਟੱਪਾ ਆਉਂਦਾ ਜੀ ਗਾਣੇ ਦੇ ਵਿੱਚ ਜਿੱਥੇ ਕਹਿੰਦੇ ਮੋਹਾਲੀ ਵਾਲਾ ਟੂਰ ਉਹ ਕਿਆ ਬਾਤ ਹੈ ਉਹ ਮੈਨੂੰ ਗਾਣਾ ਤਾਂ ਟੱਪਾ ਇਹ ਵੀ ਯਾਦ ਆਉਂਦਾ ਤਾਂ ਹੋਣਾ ਹੈ ਮੋਹਾਲੀ ਵਾਲਾ ਟੂਰ ਹਾਂਜੀ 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 ਪੁੱਛਿਆ ਨਾ ਵੀ ਹੈਗਾ ਚੇਤੇ 'ਚ ਕਿ ਕਿਤੇ ਭੁੱਲ ਗਏ ਨਹੀਂ ਜੀ ਨਹੀਂ ਸਾਡੇ ਸਰੋਤਿਆਂ ਨੂੰ ਵੀ ਪਤਾ ਜੀ ਉਹਨਾਂ ਨੂੰ ਵੀ ਪੂਰਾ ਚੇਤਾ ਹੈ ਵੀ ਇਹ ਸ਼ੁਕਰ ਗੁਜ਼ਾਰ ਹਾਂ ਕਿਉਂਕਿ ਸਰੋਤਿਆਂ ਦੇ ਉਹ ਗੱਲਾਂ ਜਿਹੜੀਆਂ ਆਪਾਂ ਗਾਈਆਂ ਨੇ ਬੜੀ ਦਿਲ ਤੱਕ ਉਤਰੀਆਂ ਹੋਈਆਂ ਕਿਉਂਕਿ ਸੱਚਾਈ ਹੈ ਵੀ ਗੀਤ ਸ਼ਾਇਰੀ ਸ਼ਬਦਾਵਲੀ ਜਿਹੜੀ ਸਰੋਤਿਆਂ ਦੀ ਆਪਣੀ ਹੁੰਦੀ ਤਾਂ ਹੀ ਉਹਨਾਂ ਨੂੰ ਚੰਗੀ ਲੱਗਦੀ ਹੈ ਹਾਂਜੀ ਇਹ ਗਾਣੇ ਇਹ ਉਹਨਾਂ ਦੇ ਆਪਣੇ ਨੇ ਅਤੇ ਤਾਂ ਹੀ ਉਹਨਾਂ ਨੂੰ ਬਹੁਤ ਚੰਗੇ ਲੱਗਦੇ ਇਹ ਤਾਂ ਗੱਲ ਸਹੀ ਹੈ ਜੀ ਔਰ ਦੂਸਰੀ ਗੱਲ ਇਹ ਭਾਅ ਜੀ ਅੱਜ ਦੇ ਜਿਹੜੇ ਗੀਤ ਹੈ ਨਾ ਵੇਖੋ ਕਈ ਵਾਰੀ ਤਾਂ ਲਿਖੇ ਲਿਖਾਏ ਮਿਲ ਜਾਂਦੀ ਆ ਅਤੇ ਉਹ ਫਿਰ ਕਈ ਲਿਖਦੇ ਨੇ ਭਰਾ ਮੇਰੇ ਅਤੇ ਲਿਖ ਕੇ ਗਾਣੇ ਲੈ ਕੇ ਜਾਂਦੇ ਨੇ ਭਾਅ ਜੀ ਸਾਡਾ ਗਾਣਾ ਗਾ ਦਿਉ ਅਤੇ ਉਹ ਅੱਗੋਂ ਕਹਿੰਦੇ ਕਿ ਭਾਈ ਸਾਹਿਬ ਅਸੀਂ ਤਾਂ ਖੁਦ ਆਪ ਲਿਖਦੇ ਹਾਂ ਅਤੇ ਜਿਹੜੇ ਕੋਈ ਲਿਖ ਕੇ ਗੀਤ ਲਿਜਾਂਦਾ ਜਾਂ ਤੁਹਾਡੇ ਕੋਲ ਕੋਈ ਆਉਂਦਾ ਅਤੇ ਚੰਗਾ ਗੀਤ ਜੇ ਤੁਹਾਨੂੰ ਉਹਨਾਂ 'ਚੋਂ ਮਿਲੇ ਤਾਂ ਤੁਸੀਂ ਉਹ ਮਤਲਬ ਗਾਉਣਾ ਪਸੰਦ ਕਰੋਗੇ ਬਿਲਕੁਲ ਜੀ ਪਹਿਲੀ ਗੱਲ ਤਾਂ ਮੈਂ ਦੱਸਣਾ ਜ਼ਰੂਰ ਚਾਹੂੰਗਾ ਕਿਉਂਕਿ ਮੈਂ ਗਾ ਸਕਦਾ ਮੈਂ ਲਿਖਦਾ ਨਹੀਂ ਕਿਉਂਕਿ ਮੈਨੂੰ ਲਿਖਣ ਦਾ ਕਿਉਂਕਿ ਇਹ ਇੱਕ ਮਾਲਕ ਦੀ ਬਖਸ਼ਿਸ਼ ਹੁੰਦੀ ਆ ਲਿਖਣਾ ਅਤੇ ਉਹ ਬਖਸ਼ਿਸ਼ ਜਿਹੜੀ ਮੈਨੂੰ ਲੱਗਦਾ ਮਾਲਕ ਨੇ ਘੱਟ ਬਖਸ਼ੀ ਹੈ ਅਤੇ ਹਾਂ ਮੈਨੂੰ ਸਮਝ ਜ਼ਰੂਰ ਹੈ ਪਰ ਜਿਹੜਾ ਇੱਕ ਆਮਦ ਹੁੰਦੀ ਆ ਉਹ ਮੈਨੂੰ ਹੁੰਦੀ ਨਹੀਂ ਇਸ ਕਰਕੇ ਫਿਰ ਮੈਂ ਜਿੰਨੇ ਵੀ ਸ਼ਾਇਰ ਨੇ ਗੀਤਕਾਰ ਨੇ ਅੱਛਾ ਲਿਖਣ ਵਾਲੇ ਆ ਫਿਰ ਮੈਂ ਚਾਹੁੰਦਾ ਰਹਿੰਦਾ ਵੀ ਜਿਹੜਾ ਵੀ ਮੇਰੇ ਕੋਲ ਆਵੇ ਮੈਂ ਉਹਨਾਂ ਨੂੰ ਜ਼ਰੂਰ ਗੌਰ ਨਾਲ ਸੁਣਦਾ ਅਤੇ ਉਹਦੇ 'ਚ ਕੋਈ ਗੱਲ ਚੰਗੀ ਲੱਗਦੀ ਆ ਅਤੇ ਉਹ ਸਰੋਤੇ ਦੇ ਰੂਬਰੂ ਵੀ ਕਰੀਦੀ ਆ ਹਾਂਜੀ ਅਤੇ ਸਾਡੀ ਗੱਲਬਾਤ ਇੱਦਾਂ ਹੀ ਰਹੇਗੀ ਜੀ ਔਰ ਥੋੜ੍ਹਾ ਜਿਹਾ ਆਪਾਂ ਸੰਗੀਤ ਵੱਲ ਬਾਅਦ 'ਚ ਹੁੰਦੇ ਹਾਂ ਥੋੜ੍ਹਾ ਜਿਹਾ ਫੈਮਲੀ ਗੱਲ ਕਰ ਲਈਏ ਸਭ ਤੋਂ ਪਹਿਲਾਂ ਜੀ ਅਸੀਂ ਪੁੱਛਣਾ ਚਾਹੁੰਦੇ ਸਾਡੇ ਸਰੋਤੇ ਵੀ ਪੁੱਛਣਾ ਚਾਹੁੰਦੇ ਆ ਕਿ ਦੇਖ ਰਹੇ ਪ੍ਰੋਗਰਾਮ ਕਿ ਫੈਮਲੀ ਦੇ ਵਿੱਚ ਕੌਣ ਕੌਣ ਨੇ ਫੈਮਲੀ ਮੇਰੀ 'ਚ ਇੱਕ ਪਹਿਲਾਂ ਤਾਂ ਵੱਡਾ ਪਰਿਵਾਰ ਹੈ ਜੀ ਚਾਰ ਭਰਾ ਆਇਆ ਅਸੀਂ ਸਾਰੇ ਤਕਰੀਬਨ ਮੋਸਟਲੀ ਇਕੱਠੇ ਹੀ ਰਹਿੰਦੇ ਹਾਂ ਅਤੇ ਹੁਣ ਪਿਛਲੇ 3 ਸਾਲਾਂ ਤੋਂ ਮੈਂ ਆਪਣਾ ਪਿੰਡ ਮੇਰਾ ਕੁਲਥੋਂ ਪੈਂਦਾ ਜੀ SBS ਨਗਰ ਜਾਣੀ ਕਿ ਸ਼ਹੀਦ ਭਗਤ ਸਿੰਘ ਨਗਰ ਦਾ ਕੁਲਥੋਂ ਪਿੰਡ ਆ ਅਤੇ ਹੁਣ ਮੈਂ ਪਿੰਡ ਤੋਂ 3 ਸਾਲ ਹੋ ਗਏ ਫਗਵਾੜੇ 'ਚ ਆ ਗਿਆ ਜੀ ਅਤੇ ਬਾਕੀ ਬ੍ਰਦਰ ਉੱਥੇ ਨੇ ਅਤੇ ਫੈਮਿਲੀ ਮੇਰੀ ਵਾਈਫ ਮੈਂ ਅਤੇ ਮੇਰੇ 3 ਬੇਟੇ ਨੇ ਅਤੇ ਬੜਾ ਬਾਬੇ ਦੀ ਕਿਰਪਾ ਜੀ ਸਾਰੇ ਬੜੇ ਖੁਸ਼ ਹਾਂ ਵਾਹ ਜੀ ਵਾਹ ਕਿਰਪਾ ਰਹਿਣੀ ਚਾਹੀਦੀ ਹੈ ਜੀ ਦੇਖੋ ਤੁਸੀਂ ਇੰਨੀ ਸੰਗੀਤ ਦੀ ਸੇਵਾ ਕਰ ਰਹੇ ਹੋ ਗਾਇਕੀ ਦੀ ਸੇਵਾ ਕਰ ਰਹੇ ਹੋ ਅਤੇ ਕਿਰਪਾ ਤਾਂ ਵੈਸੇ ਵੀ ਤੁਹਾਡੇ 'ਤੇ ਬਹੁਤ ਹੈ ਪਰਮਾਤਮਾ ਇੱਦਾਂ ਹੀ ਤੁਹਾਡਾ ਪਿਆਰ ਸਰੋਤਿਆਂ ਦਾ ਪਿਆਰ ਜਿਹੜਾ ਬਣਿਆ ਰਹੇ ਔਰ ਹੁਣ ਮੈਂ ਚਾਹੁੰਦਾ ਕਿ ਇੱਕ ਸਵਾਲ ਹੋਰ ਹੈ ਜੀ ਵੈਸੇ ਸਵਾਲ ਮੈਂ ਸਵਾਲ ਨਹੀਂ ਕਹਿੰਦਾ ਮਤਲਬ ਸਮਝ ਲਓ ਵੀ ਮੇਰੀ ਖੁਆਇਸ਼ ਹੈ ਤੁਹਾਡੇ ਨਾਲ ਸਵਾਲ ਹੀ ਹੈ ਮੈਨੂੰ ਐਂ ਲੱਗਦਾ ਵੀ ਉਹ ਗੱਲਾਂ ਜਿਹੜੀਆਂ ਮੇਰੀਆਂ ਜ਼ਿੰਦਗੀ ਦੀਆਂ ਸਰੋਤਿਆਂ ਨੂੰ ਨਹੀਂ ਪਤਾ ਅੱਜ ਤੁਸੀਂ ਉਹ ਛੇੜੋਗੇ ਉਹ ਛੇੜਨੀਆਂ ਉਹ ਆਪਾਂ ਗੱਲਾਂ ਸ਼ੇਅਰ ਕਰਨੀਆਂ ਅਤੇ ਗਾਇਕੀ ਦੀ ਗੱਲ ਕਰੀਏ ਤਾਂ ਮਤਲਬ ਸੰਗੀਤ ਤੁਸੀਂ ਕਿਸੇ ਤੋਂ ਮੁੱਢਲੀ ਸਿੱਖਿਆ ਹਾਸਲ ਕੀਤੀ ਜਾਂ ਘਰਾਣੇ 'ਚ ਬਿਲਕੁਲ ਮੈਂ ਦੱਸਣਾ ਚਾਹੂੰਗਾ ਜੀ ਗਾਇਕੀ ਜਿਹੜੀ ਆ
मैनू मेरे परिवार चो मीनस मेरे ददका परिवार चो नहीं मेरे नानका परिवार चो मेरे मामा जी तो मैंने मिली है। तो मेरे ददका परिवार चो मेरे बापू जी जो मेरे ब्रदर ने वो हूँ भी वो मिस्त्री ने लोहारा तरखाना काम करते अज भी करते हैं। तो जोड़ा मेरा नानका परिवार आ सारा म्यूजिकल परिवार से क्योंकि जनाब सरदार मोहम्मद जी तो बूटा मोहम्मद जी को जानते बहुत चंगे उन्होंने फादर साहब तो मेरे सके मामा जी से पहले एपीसोड चो ही आए। वाह जी वाह तो लगातार ही जानी सिलसिला ए चली जाऊगा मतलब साढ़े घर दिया सारिया गल्ला सांझियां होंदिया रहणगियां सारा एक ही कराना जी। बिल्कुल बिल्कुल जी मेरे मामा जी जनाब सरदार मोहम्मद जी उन्होंने ही मैं स्टार्टिंग सीखना शुरू किया जी क्योंकि रिदम मंडल जानी कि उन्होंने काढ़ सी पंजाब से वो सीखी है मैं स्टार्टिंग तो ही बहुत घट उम्र यानी कि 7-8 साल की उम्र च इन्ना चा इन्ना शौक होंदा सी भी कई बार ना मामा जी ने उदों साइकिल ते सरंगी बन के आना यानी कि कितने प्रोग्राम ते जाना कीर्तन करन जाना ते सानू इन्ना चा हों मैनू भी है कि है देखिए तो सही कई बार वो चा चा च सरंगी खोलनी फिर जुत्तियां भी खानियां कुट भी पैंते थे ना क्योंकि उन्होंने साज बसूरा कर लो तारा इन ज्यादा ने तो असं फिर हाथ हूथ मार के कई बार खराब भी नहीं हो डर डर हों। मैं इन्हें जी दसना चाहूँगा भी मैं 8 साल की उम्र से जो सीखना स्टार्ट किया तो मैंने पहली बार मामा जी जो मेरी सुरत च आया मैंने उन्होंने दसिया ना ढोलक दा दिन ना ऐदा ना तो उन्होंने कहते भी इनू होर ईजी कर ला ना दी दिन ना ऐ बना ला तो मैनू जानी मैं पहला स्टार्ट किया तो मैं याद रह गया तो मामा जी खा पी के थोड़ा टाइम बाद चले गए तो मैनू वो याद भुल गया और ना दी दिन ही रह गया है ना। मैनू याद है मैं अज भी वह जी गली तो इधरों गए घूम के तो मैं दूसरा शॉर्टकट जिमें होंगे उधर घूम दौड़ के जाके उन्होंने साइकिल रोकया तो फिर उन्होंने पूछा मैं मामा जी मैंने तो चेता भुल गया वो कहते कंजरा तेन चेता भुल गया चल आ बैठ फिर साइकिल पे मोड़ के घर में आ गए तो फिर उन्होंने लग्या भी शायद म्यूजिक की समझ हैगी सोच रखता जब बच्चे का कई बार जो बजुर्ग ने सियाने ने भाफ लेंगे ने ये म्यूजिक आ तो फिर उन्होंने मैं उन्नी उम्र तो ही सिखा स्टार्ट कर दिता सी तो रिदम लई फिर हारमोनीयम लई तो हौली हौली गाँव स्टार्ट होया बड़ी बख्शिश आ। मैं ये कहूँगा भी साढ़े बजुर्गों का बड़ा कर्म है जी साढ़े क्योंकि रोटी च पाया हुआ उन्होंने सानू तो जिन्ना भी जो भी गाने उन्हों की बख्शिश है तो बाकी स्रोतियों का प्यार है थोड़ा प्यार है महाराज। मैं यही गल कर रहा कि कई कहें भी आप एक बच्चे कहते नानी पिंड जावे मोटे होके आवे मतलब तो नानी पिंड नानके जावे बाजा लेके आवे तो गायकी सीख के आवे तो मुढ़ली गायकी सीखी अपने नानके तो हासिल की और हम मैं चाहना कि साढ़े स्रोते हम प्रोग्राम देख रहे हैं तो थोड़ा जहा आप मतलब जयदेव कुमार उन्होंने म्यूजिक से उस तो बाद 99 सेकंड टेप का गाना जो ना जिदे मेरी पछाण जानी लोगों तक पूरी तरह सारी दुनिया एन पहुंची है। मैं उन्होंने गाने नाल स्टार्ट करना देवी मकसूदपुरी साहब का पहला गाना मैं गाया जी अपनी टेप च लाल कमल हुणा का म्यूजिक सी ते ओ गाने दे बोल मैं तुहानू सांझे करदा है वो भी उदास टच की गल सी पर मैं तुहाडे नाल सांझी कर रहा जी। झूठे इल्जाम हले होर किन्ने लाएगी सानू धोखेबाज दा खिताब देण वाली साडियां दवाइयां होय नी साडियां दवाइयां केड़े खाते विच पाएगी टुटी हुई यारी दा हिसाब देण वाली टुटी हुई यारी दा हिसाब देने वाली। क्या बात है जी क्या बात है जी। इदां ही गीतां दा सिलसिला जारी रहेगा साडे इसे प्रोग्राम विद साडे वेड़े ते हुण मैं पुछना साडे वेड़े च इक गल मैनूं होर याद आ गई मेरी इसी टेप दा गाणा वी हुण जे वेड़े दी गल चली आ तां साडी टेप दी गल वी तां होणी चाहीदी है ना। हांजी हांजी साडा वेड़ा साडियां टेपां साडियां सीडीज साडे गाणे ठीक है ना। एक गाना होर जिद ना जिहड़ा स्रोतों के बहुत नेड़े गया मेरे बहुत प्यारे वीरे यानी जिहड़े बहुत मेरे नज़दीकी भी ने मैं बहुत प्यार भी करते उन्होंने दिल की बहुत गल तो मैं कई बार कहना उन्होंने भी यादा ताजिया मैं बहुत सिलसिला यहोज गाया जिन्हें यादा ही ताजिया होंगे तो एक बार फिर यादा ताजिया करवाना वह सुखपाल औजला का लिखा हुआ गाना सी बहुत वाह कमाल गाना लिखा सी वो मैं दो बोल तुहाडे नाल सांझे करदा। दुख दी अग ते तेल पाया ना करनी दुख दी अग ते तेल पाया ना करनी हाथ जोड़ के कहने चेते आया ना करनी हाथ जोड़ के कहने चेते आया ना करनी। एक अंतरा मैनू बहुत पसंद आ ते थानू भी पसंद आना मैं कहना कच्चे रासी नहर दे कोल टिकाणा मित्रां दा बंद हो गया जेड़े पिंड
ਹੁਣ ਜਾਣਾ ਮਿੱਤਰਾਂ ਦਾ ਉਸ ਪਿੰਡ ਦੇ ਗੇਟ ਦੀ ਯਾਦ ਦੁਆਇਆ ਨਾ ਕਰਨੀ ਹੱਥ ਜੋੜ ਕੇ ਕਹਿੰਨੇ ਚੇਤੇ ਆਇਆ ਨਾ ਕਰਨੀ ਹੱਥ ਜੋੜ ਕੇ ਕਹਿੰਨੇ ਚੇਤੇ ਆਇਆ ਨਾ ਕਰਨੀ ਵਾਹ ਜੀ ਵਾਹ ਕਿਆ ਬਾਤ ਹੈ ਜੀ ਹੱਥ ਜੋੜ ਕੇ ਕਹਿੰਦੇ ਚੇਤੇ ਆਇਆ ਨਾ ਕਰਨੀ ਤੇ ਮੈਨੂੰ ਇਸੋ ਤੋਂ ਗੱਲ ਤੱਕ ਚੇਤੇ ਆਈ ਹੈ ਮਾੜਾ ਜਿਹਾ ਆਪਾਂ ਸ਼ੇਅਰ ਕਰ ਲਏ ਸਰੋਤਿਆਂ ਦੇ ਨਾਲ ਕਿ ਸਕੂਲ ਟਾਈਮ ਵੀ ਆਪਾਂ ਮਤਲਬ ਸੰਗੀਤ ਥੋੜਾ ਥੋੜਾ ਚੱਲਦਾ ਹੁੰਦਾ ਸੀ ਬਿਲਕੁਲ ਜੀ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਬਚਪਨ ਤੋਂ ਸਟਾਰਟ ਐਸਾ ਹੋ ਗਿਆ ਵੀ ਸਕੂਲ 'ਚ ਤਾਂ ਮੇਰੀ ਡਿਊਟੀ ਇਹ ਲੱਗ ਗਈ ਸੀ ਵੀ ਹਾਰਮੋਨੀਅਮ ਰੱਖਣਾ ਸਟੇਜ 'ਤੇ ਤਾਂ ਪ੍ਰੇਅਰ ਤੂੰ ਕਰਾਉਣੀ ਹੈ ਸੱਚਾਈ ਜਿਹੜੀ ਹੈ ਕਿਉਂਕਿ ਉਹ ਪ੍ਰੇਅਰ ਟਾਈਮ ਵੀ ਹੈ ਨਾ ਗਾਉਂਦੇ ਸ਼ਬਦ ਗਾਇਆ ਕਰਦੇ ਸੀ ਨਾ ਜੋ ਮਾਂਗੇ ਠਾਕੁਰ ਆਪਣੇ ਸੀ ਅਤੇ ਉਹਦਾ ਉਹ ਮੈਂ ਕੱਢ ਲਿਆ ਸੀਗਾ ਅਤੇ ਉਹ ਮੇਰੀ ਡਿਊਟੀ ਪੱਕੀ ਹੁੰਦੀ ਸੀ ਵੀ ਦਸਵੀਂ ਤੋਂ ਲੈ ਕੇ ਮੈਂ ਪਲੱਸ ਟੂ ਤੱਕ ਦਸਵੀਂ ਮੈਂ ਆਪਣੇ ਪਿੰਡ ਦੇ ਸਕੂਲ ਕੋਲਥਮ 'ਚ ਕੀਤੀ ਅਤੇ ਪਲੱਸ ਟੂ ਮੈਂ ਦਸਾਂਝ ਕਲਾਂ ਤੋਂ ਕੀਤੀ ਅਤੇ ਉੱਥੇ ਦਸਵੀਂ ਤੋਂ ਦਸਾਂਝ ਕਲਾਂ ਤੱਕ ਜਾਣੀ ਕਿ ਬਾਰ੍ਹਵੀਂ ਤੱਕ ਇਹੀ ਰਿਹਾ ਵੀ ਸਟੇਜ 'ਤੇ ਜਿਹੜੀ ਪ੍ਰੇਅਰ ਕਰਾਉਣੀ ਆ ਉੱਥੇ ਹਾਰਮੋਨੀਅਮ ਤੇਰਾ ਹੋਣਾ ਚਾਹੀਦਾ ਅਤੇ ਵੱਜਣਾ ਚਾਹੀਦਾ ਮੈਂ ਕਈ ਵਾਰੀ ਇੱਦਾਂ ਹੋਇਆ ਜਿੱਦਾਂ ਵੀ ਤੁਸੀਂ ਪੜ੍ਹਾਈ ਨਹੀਂ ਕੀਤੀ ਜਾਂ ਮੈਡਮ ਡਾਂਟਦੀ ਆ ਵੀ ਹਾਂ ਪੜ੍ਹਾਈ ਕਿਉਂ ਨਹੀਂ ਕੀਤੀ ਗਾਣਾ ਸੁਣ ਕੇ ਤੁਸੀਂ ਇਹੀ ਕਹਿੰਦੇ ਗਾਣਾ ਸੁਣਾ ਕੇ ਬੱਚੇ ਬਹੁਤ ਵਾਰੀ ਇੱਦਾਂ ਹੁੰਦਾ ਸੀ ਮੈਂ ਦੱਸਣਾ ਚਾਹੂੰਗਾ ਮੈਂ ਦਸਵੀਂ ਤੋਂ ਬਾਅਦ ਜਦੋਂ ਮੈਂ ਪਲੱਸ ਵਨ 'ਚ ਐਡਮਿਸ਼ਨ ਲਈ ਆ ਦੁਸਾਂਝ ਕਲਾਂ ਅਤੇ ਮੇਰੇ ਪ੍ਰੋਫੈਸਰ ਸਾਹਿਬ ਮੈਂ ਬੜਾ ਅੱਜ ਵੀ ਉਹਨਾਂ ਦੀ ਅਦਬ ਕਰਦਾ ਉਹਨਾਂ ਦੀ ਰਿਸਪੈਕਟ ਕਰਦਾ ਅਤੇ ਮਿਊਜ਼ਿਕ ਦੇ ਟੀਚਰ ਨਹੀਂ ਸਾਡੇ ਉਹ ਹਰੀਦੱਤ ਸ਼ਰਮਾ ਜੀ ਅਤੇ ਅਸੀਂ ਜਦੋਂ ਮੈਂ ਐਡਮਿਸ਼ਨ ਲੈਣੀ ਸੀ ਤਾਂ ਉਹ ਕਹਿੰਦੇ ਵੀ ਐਡਮਿਸ਼ਨ ਤਾਂ ਜ਼ਰੂਰ ਹੋ ਜਾਊ ਸਕੂਲ 'ਚ ਪਰ ਟੈਸਟ ਹੋਣਾ ਜਦੋਂ ਟੈਸਟ ਦੀ ਗੱਲ ਹੋਈ ਮੈਨੂੰ ਥੋੜ੍ਹਾ ਜਿਹਾ ਡਰ ਵੀ ਲੱਗਿਆ ਹੁੰਦਾ ਵੀ ਆ ਮੈਂ ਖਾਸ ਕਰਕੇ ਸਾਡੇ ਘਰੇ ਹੁੰਦਾ ਜਿਹੜੇ ਉਨੇ ਕੋਈ ਠੀਕ ਹੁੰਦਾ ਮੇਰਾ ਵੀ ਹੁੰਦਾ ਰਿਹਾ ਕੋਈ ਇੰਟੈਲੀਜੈਂਟ ਸੀ ਮੇਰੇ ਵਾਂਗੂ ਜ਼ਿਆਦਾ ਨਹੀਂ ਮੈਂ ਅਤੇ ਮੈਨੂੰ ਲੱਗਿਆ ਮੈਂ ਕਿਹਾ ਵੀ ਇਹਦਾ ਮਤਲਬ ਟੈਸਟ ਹੋਊਗਾ ਫਿਰ ਪੜ੍ਹਾਈ ਦਾ ਕੁਛ ਨਾ ਕੁਛ ਪੁੱਛਿਆ ਜਾਊਗਾ ਜਦੋਂ ਅਸੀਂ ਗਏ ਮੇਰੇ ਵੱਡੇ ਭਾਅ ਜੀ ਮੇਰੇ ਨਾਲ ਗਏ ਅਤੇ ਪ੍ਰਿੰਸੀਪਲ ਸਾਹਿਬ ਦੇ ਆਫਿਸ 'ਚ ਅਸੀਂ ਬੈਠੇ ਅਤੇ ਉਹਨਾਂ ਨੂੰ ਪਤਾ ਸੀ ਸ਼ਾਇਦ ਵੀ ਇਹ ਮੁੰਡਾ ਥੋੜ੍ਹਾ ਬਹੁਤਾ ਗਾ ਲੈਂਦਾ ਜਿਹੜੇ ਹਰੀਦੱਤ ਸ਼ਰਮਾ ਜੀ ਸੀ ਨਾ ਉਹਨਾਂ ਨੇ ਉਹ ਕਹਿੰਦੇ ਹਾਂ ਵੀ ਟੈਸਟ ਹੋਣਾ ਤੇਰਾ ਉਹ ਉਧਰੋਂ ਹਾਰਮੋਨੀਅਮ ਚੁੱਕ ਕੇ ਲਿਆਏ ਮੇਰੇ ਮੂਹਰੇ ਰੱਖਦੇ ਕਹਿੰਦੇ ਵਜਾ ਲੈਣਾ ਮੈਂ ਕਿਹਾ ਹਾਂਜੀ ਕਹਿੰਦੇ ਚੱਲ ਫਿਰ ਸੁਣਾ ਕੇ ਮੈਂ ਸੁਣਾਇਆ ਕਹਿੰਦੇ ਮੁੰਡਾ ਲੈ ਲਿਓ ਅਸੀਂ ਇਹ ਸਾਡੇ ਸਕੂਲ 'ਚ ਆ ਆਹੀ ਮੇਰਾ ਟੈਸਟ ਸੀ ਜਾਣੀ ਕਿ ਬਹੁਤ ਵਾਰੀ ਇੱਦਾਂ ਹੁੰਦੀ ਹੈ ਵੀ ਗਾਣੇ ਸੁਣਾ ਕੇ ਬਚਣ ਵਾਲੀ ਗੱਲ ਮੇਰੀ ਤਾਂ ਸ਼ੁਰੂਆਤ ਹੀ ਉੱਥੋਂ ਸੀ ਵਾਹ ਜੀ ਵਾਹ ਕਿਆ ਬਾਤ ਹੈ ਮਤਲਬ ਤੁਸੀਂ ਸਕੂਲ ਦੇ ਫੇਵਰੇਟ ਹੀਰੋ ਹੋ ਗਏ ਗਾਉਣ ਦੇ ਜਾਣੀ ਕਿ ਮੇਰੀਆਂ ਪੱਕੀਆਂ ਡਿਊਟੀਆਂ ਸੀਗੀਆਂ ਵੀ ਹੈ ਨਾ ਬਹੁਤ ਸਾਰੀਆਂ ਐਕਟੀਵਿਟੀਜ਼ ਜਿਹੜੀਆਂ ਹੋਰ ਵੀ ਜਾਣੀ ਕਿ ਭੰਗੜੇ ਲਈ ਬੋਲੀਆਂ ਪਾਉਣ ਲਈ ਹੈ ਨਾ ਫਿਰ ਕਾਲਜ 'ਚ ਵੀ ਇੱਦਾਂ ਸਾਰਾ ਸਿਲਸਿਲਾ ਰਿਹਾ ਜੀ ਕਿਉਂਕਿ ਇਹ ਕੰਮ ਆ ਵੀ ਜਾਗ ਜਿਹੜਾ ਘਰ ਤੋਂ ਲੱਗ ਕੇ ਫਿਰ ਸਕੂਲ ਟਾਈਮ 'ਤੇ ਫਿਰ ਮੇਰੇ ਟੀਚਰ ਸਾਹਿਬਾਨ ਮੇਰੇ ਕੁਝ ਦੋਸਤ ਜਿਨ੍ਹਾਂ ਦਾ ਬੜਾ ਸਾਥ ਅੱਜ ਤੱਕ ਹੁਣ ਤੱਕ ਹਮੇਸ਼ਾ ਮੇਰੇ ਨਾਲ ਔਰ ਗਾਣੇ ਇਸ ਤਰ੍ਹਾਂ ਹੀ ਚੱਲਦੇ ਰਹਿਣਗੇ ਜੀ ਪਰ ਮੈਂ ਚਾਹੁੰਦਾ ਕਿ ਗੱਲਾਂ ਬਾਤਾਂ ਦੇ ਵਿੱਚ ਵਿੱਚ ਸਾਡੇ ਸਰੋਤੇ ਤੁਹਾਡੇ ਕੋਲ ਇੱਕ ਉਹ ਗਾਣਾ ਜ਼ਰੂਰ ਸੁਣਨਾ ਚਾਹੁੰਦੇ ਆ ਕਿਉਂਕਿ ਮੈਨੂੰ ਬਹੁਤ ਫੇਵਰੇਟ ਲੱਗਦਾ ਜੀ ਟੂਰ ਦੀ ਗੱਲ ਹੈ ਜਿਹੜਾ ਟੂਰ ਉਹ ਚੰਦ ਦੋ ਲਾਈਨਾਂ ਹੋ ਜਾਣ ਜੀ ਮੈਂ ਗੱਲੇ ਨਹੀਂ ਕਰਨੀ ਗਾਣਾ ਹੀ ਗਾਉਣਾ ਸਿੱਧਾ ਹੱਥ ਹੱਥਾਂ 'ਚੋਂ ਛੁਡਾ ਕੇ ਉਦੋਂ ਤੁਰ ਤਾਂ ਗਈ ਸੀ ਸਾਨੂੰ ਕਮਲੇ ਬਣਾ ਕੇ ਪਿੱਛੇ ਮੁੜ ਤਾਂ ਗਈ ਸੀ ਕਿੰਨੀ ਯਾਦ ਮੇਰੀ ਆਉਂਦੀ ਕਿੰਨੀ ਯਾਦ ਮੇਰੀ ਆਉਂਦੀ ਵਾਦੇ ਡੰਗਦੇ ਨੇ ਕਿਦਾਂ ਉਹ ਹੁਣ ਸਾਡੇ ਤੋਂ ਬਗੈਰ ਦਿਨ ਲੰਘਦੇ ਨੇ ਕਿਦਾਂ ਹੁਣ ਸਾਡੇ ਤੋਂ ਬਗੈਰ ਦਿਨ ਲੰਘਦੇ ਨੇ ਕਿਦਾਂ ਦਿਨ ਲੰਘਦੇ ਨੇ ਕਿਦਾਂ ਦਿਨ ਉਹ ਲੰਘਦੇ ਨੇ ਕਿਦਾਂ ਯਾਦ ਆਉਂਦਾ ਤਾਂ ਹੁਣ ਮਨਾਲੀ ਵਾਲਾ ਟੂਰ ਪੈਣ ਲੱਗਿਆ ਸੀ ਜਦੋਂ ਸਾਡੇ ਹਾਸਿਆਂ ਤੇ ਬੂਰ ਟੋਟੇ ਹੱਥਾਂ 'ਚ ਖੁਬੇ ਸੀ ਟੋਟੇ ਹੱਥਾਂ 'ਚ ਖੁਬੇ ਸੀ ਤੇਰੀ ਵੰਗਦੇ ਨੇ ਕਿਦਾਂ ਉਹ ਹੁਣ ਸਾਡੇ ਤੋਂ ਬਗੈਰ ਦਿਨ ਲੰਘਦੇ ਨੇ ਕਿਦਾਂ ਹੁਣ ਸਾਡੇ ਤੋਂ ਬਗੈਰ ਦਿਨ ਲੰਘਦੇ ਨੇ ਕਿਦਾਂ ਵਾਹ ਜੀ ਬਹੁਤ ਵਧੀਆ ਜੀ ਮੈਂ ਤੁਹਾਡੇ ਗਾਣੇ 'ਚ ਖੋ ਗਿਆ ਉਹਨਾਂ ਨੂੰ ਪੁੱਛੋ ਵੀ ਕਿਵੇਂ ਲੰਘਦੇ ਆ ਹਾਂਜੀ ਤੁਹਾਨੂੰ ਕਿੱਦਾਂ ਦਾ ਲੱਗਾ ਜੀ ਸਰੋਤਿਆਂ ਨੂੰ ਤਾਂ ਬਹੁਤ ਵਧੀਆ ਲੱਗਾ ਜੀ ਕਿਉਂਕਿ ਮੈਂ ਗਾਣੇ 'ਤੇ ਨਾ ਫੀਲ ਲੈ ਰਿਹਾ ਸੀ ਮਜ਼ਾ ਲੈ ਰਿਹਾ ਸੀ ਸ਼ੁਕਰਗੁਜ਼ਾਰ ਹਾਂ ਜੀ ਕਿਉਂਕਿ ਜਿੰਨਾ ਵੀ ਉਦਾਸ ਟੱਚ ਦਾ ਜਾਂ ਰੋਮੈਂਟਿਕ ਗੱਲਾਂ ਗਾਈਆਂ ਉਹ ਬੜੀਆਂ ਪ੍ਰਵਾਨ ਕੀਤੀਆਂ ਸਰੋਤਿਆਂ ਨੇ ਕਈ ਵਾਰੀ ਪਤਾ ਕੀ ਹੁੰਦਾ ਭਾਜੀ ਮੈਨੂੰ ਐਂ ਲੱਗਦਾ ਹੁੰਦਾ ਮੈਂ ਭਾਜੀ ਕਹਿੰਦਾ ਮੈਂ ਚਾਚਾ ਹੀ ਕਹਾਂ ਚਾਚਾ ਹੀ ਕਹਿ ਲਓ ਚਾਚੀ ਕਿਉਂਕਿ ਸਾਰਿਆਂ ਲਈ ਜਦੋਂ ਜਗਤ ਚਾਚਾ ਭਾਈ ਇੱਕ ਚਾਚਾ ਚੰਡੀਗੜ੍ਹ ਹੀ ਹੁੰਦਾ ਸੀ ਹੁਣ ਦੂਜਾ ਚਾਚਾ ਆਇਆ ਅਤੇ ਇਸ ਕਰਕੇ ਨਾ ਬਈ ਚਾਚਾ ਹੀ ਗਾਣਾ ਚੰਗਾ ਲੱਗਦਾ ਚਾਚਾ ਹੀ ਭਾਜੀ ਵੀ ਮੈਂ ਪਹਿਲਾਂ ਤੋਂ ਲੈ ਕੇ ਜਿੰਨੇ ਸੈਡ ਗਾਣੇ ਗਾਏ ਨੇ ਬੜੇ ਪਸੰਦ ਆਉਂਦੇ ਆ ਲੋਕਾਂ ਨੂੰ ਚਾਹੁਣ ਵਾਲਿਆਂ ਨੂੰ ਅਤੇ ਸਾਨੂੰ ਵੀ ਇਹ ਲੱਗਦਾ ਹੁੰਦਾ ਵੀ ਇਹਨਾਂ ਦੀ ਪਸੰਦ ਇਹਦੇ 'ਚ ਜ਼ਿਆਦਾ ਆ ਅਤੇ ਇਹ ਵੱਧ ਗਾਏ ਜਾਣ ਦੇਖੋ ਜੀ ਸੈਡ ਸੌਂਗ ਜਿਹੜੇ ਹੁੰਦੇ ਨਾ ਮਤਲਬ ਇੱਕ ਇੱਕ ਜਦੋਂ ਬੰਦਾ ਕਿਤੇ ਇਮੋਸ਼ਨਲ ਜਿਹਾ ਬੈਠਾ ਹੁੰਦਾ ਨਾ ਇੱਕ ਮਨ ਨੂੰ ਤਸੱਲੀ ਜੀ ਮਿਲ ਜਾਂਦੀ ਹੈ ਕਿ ਇਹ ਸ਼ਾਇਦ ਮੇਰੇ ਲਈ ਬਣਿਆ ਗਾਣਾ
ਮੇਰੇ ਲਈ। ਅੱਛਾ ਇੱਥੇ ਮੈਨੂੰ ਇੱਕ ਗੱਲ ਯਾਦ ਆ ਗਈ, ਬਹੁਤ ਜ਼ਿਆਦਾ ਇੱਦਾਂ ਵੀ ਹੁੰਦਾ ਲੱਗਦਾ ਵੀ ਮੇਰੇ ਲਈ ਬਣਿਆ, ਪਰ ਜਿਹੜੇ ਨਾ ਸਾਡੇ ਬਹੁਤ ਜ਼ਿਆਦਾ ਸਰੋਤੇ, ਆਹ ਗੱਲ ਮੈਂ ਅਕਸਰ ਕਰਦਾ, ਉਹ ਮੈਨੂੰ ਐਂ ਕਹਿੰਦੇ ਵੀ ਬਸ ਇਹ ਬੰਦਾ ਸਿਰਫ ਸੈਡ ਹੀ ਗਾਉਂਦਾ, ਜਦਕਿ ਮੈਂ ਹਰੇਕ ਤਰ੍ਹਾਂ ਦਾ ਗਾਇਆ, ਮੈਂ ਡਾਂਸ ਵੀ ਗਾਏ ਆ, ਹੋਰ ਗਾਣੇ ਵੀ ਗਾਏ ਆ, ਲੋਕ ਤੱਤ ਵੀ ਗਾਏ ਆ, ਮੈਂ ਗਾ ਵੀ ਰਿਹਾ ਹੈ ਨਾ ਭੰਗੜੇ ਵਾਲੇ ਵੀ, ਅਤੇ ਪਰ ਉਹਨਾਂ ਦੀ ਪਸੰਦ ਇਹ ਹੁੰਦੀ ਹੈ ਬਾਈ ਤੂੰ ਸੈਡ ਗਾ, ਅਤੇ ਖਾਸ ਕਰਕੇ ਮਾਲਵੇ ਵਾਲੇ ਤਾਂ ਪੱਕਾ ਮੈਨੂੰ ਬਾਈ ਯਾਰ ਤੇਰਾ ਸੈਡ ਬਹੁਤ ਹੰਸੂ ਹੁੰਦਾ, ਬਾਈ ਯਾਰ ਤੂੰ ਸੈਡ ਬਹੁਤ, ਬਾਈ ਤੂੰ ਢਿੱਡੋਂ ਦੁਖੀ ਆ, ਯਾਨੀ ਉਹ ਮੈਨੂੰ ਐਂ ਕਹੀ ਜਾਂਦੇ ਜਿਹੜਾ ਸੈਡ ਗਾਉਂਦਾ ਸ਼ਾਇਦ ਬੰਦਾ ਬਹੁਤ ਦੁਖੀ ਆ। ਮਤਲਬ ਕਈ ਵਾਰੀ ਹੁੰਦਾ ਨਾ ਜਿਹੜਾ ਸੈਡ ਗਾਉਂਦਾ ਨਾ ਉਹ ਕਈ ਵਾਰੀ ਕਿਤੇ ਚੋਟ ਵੀ ਖਾਧੀ ਹੁੰਦੀ, ਖਾਧੀ ਕਦੀ? ਦੇਖੋ ਚੋਟ ਤਾਂ ਹਾਲੇ ਤੱਕ ਤਾਂ ਕੋਈ ਖਾਧੀ ਨਹੀਂ, ਸਕੂਲ ਟਾਈਮ ਜਾਂ ਕਾਲਜ ਟਾਈਮ, ਹੋ ਸਕਦਾ ਮੈਂ ਕਿਤੇ ਡਿੱਗਿਆ ਡੁੱਗਿਆ ਹੋਵਾਂ, ਮੈਂ ਉਹ ਗੱਲ ਨਹੀਂ ਕਰਦਾ, ਜਿਹੜੀ ਤੁਸੀਂ ਚੋਟ ਕਹਿੰਦੇ ਉਹ ਨਹੀਂ, ਉਹ ਤੋਂ ਬਾਬੇ ਨੇ ਬਚਾਇਆ ਹੋਇਆ ਬੜੇ ਵਧੀਆ, ਸ਼ੁਕਰਗੁਜ਼ਾਰ ਹੈ ਮਾਲਕ ਦੇ। ਤੇ ਇਹ ਇਹ ਜਿਹੜੀ ਤੁਸੀਂ ਗੱਲ ਪੁੱਛਦੇ ਘਰ ਘੜਾਉਣ ਵਾਲੀ ਹੁੰਦੀ ਹੈ ਕਈ ਵਾਰੀ, ਨਹੀਂ ਨਹੀਂ, ਪਰ ਇੱਕ ਵਾਰੀ ਹੁਣ ਜੀ ਇੱਕ ਆਪਣਾ ਸਵਾਲ ਹੈ ਜੀ ਠਾ ਸੋਟਾ ਜੀ, ਉਹ ਇੱਕ ਰਾਊਂਡ ਹੁੰਦਾ ਸਾਡਾ ਠਾ ਸੋਟਾ, ਯਾਨੀ ਕਿ ਮੈਂ ਤੁਹਾਨੂੰ ਕੋਈ ਸਵਾਲ ਪੁੱਛੂੰਗਾ ਤੇ ਤੁਸੀਂ ਉਹਦਾ ਜਵਾਬ ਇੱਕ ਮਿੰਟ ਦੇ ਵਿੱਚ ਦੇਣਾ, ਇੱਕ ਮਿੰਟ ਵੀ ਜ਼ਿਆਦਾ ਮੈਂ ਦੋ ਸੈਕਿੰਡ ਚ ਕਹਿਣਾ ਤੁਸੀਂ ਉਹਦਾ ਤਿੰਨ ਸੈਕਿੰਡ ਚ ਜਵਾਬ ਦੇਣਾ ਜ਼ਰੂਰ ਕੋਸ਼ਿਸ਼ ਕਰਨਾ ਸਭ ਤੋਂ ਪਹਿਲਾਂ ਸਵਾਲ ਇਹ ਹੈ ਜੀ ਤੁਹਾਡਾ ਵਿਆਹ ਹੋਇਆ ਤੇ ਲਵ ਮੈਰਿਜ ਹੋਈ ਕਿ ਅਰੇਂਜ ਮੈਰਿਜ ਮੇਰੀ ਅਰੇਂਜ ਮੈਰਿਜ
ਪੁੱਛਣਾ ਵਾ ਕਿ ਆਉਣ ਵਾਲਾ ਸਮਾਂ ਗਾਇਕੀ ਦਾ ਕਿੱਦਾਂ ਦਾ? ਆਈ ਥਿੰਕ ਬਹੁਤ ਵਧੀਆ ਰਹੂਗਾ ਜੇ ਚੰਗਾ ਮੈਟਰ ਚੰਗੀ ਗਾਇਕੀ ਸਾਹਮਣੇ ਆਊ ਤਾਂ। ਵੈਰੀ ਗੁੱਡ। ਅਤੇ ਇੱਕ ਹੋ ਰਿਹਾ ਜੀ, ਤੁਹਾਡਾ ਨਵਾਂ ਟੇਪ ਜਿਹੜੀ ਨਵੀਂ ਐਲਬਮ ਕੋਈ ਆ ਰਹੀ ਹੈ ਜੀ? ਬਿਲਕੁਲ ਜੀ, ਹੁਣੇ ਇੱਕ ਨਵਾਂ ਗਾਣਾ ਰਿਲੀਜ਼ ਕੀਤਾ ਆ ਅਤੇ ਕਰ ਵੀ ਰਹੇ ਹਾਂ, ਕਿਉਂਕਿ ਕਰਦੇ ਹੀ ਰਹਾਂਗੇ। ਹੁਣ ਤਾਂ ਟਰੈਕ ਰਿਲੀਜ਼ ਕਰਨੇ ਪੈਣੇ ਆ, ਜਿਹੜਾ ਕੀਤਾ ਆ ਜੇ ਤੁਸੀਂ ਕਹੋ ਵੀ ਤੁਹਾਡਾ ਛੇਤੀ ਵਾਲਾ ਸਵਾਲ ਖਤਮ ਹੋ ਗਿਆ ਤਾਂ ਮੈਂ ਗਾਣਾ ਸੁਣਾਵਾਂ। ਸੁਣਾ ਦਿਓ, ਸੁਣਾ। ਰਾਜਾ ਖੇਲਾ ਮੇਰਾ ਬਹੁਤ ਪਿਆਰਾ ਵੀਰ ਹੈ, ਉਹਦੀ ਕਲਮ ਤੋਂ ਲਿਖੀ ਹੋਈ ਇੱਕ ਗੱਲ ਗਾਈ ਆ ਮੈਂ। ਉਹ ਮਾਣ ਦੋ ਬਾਬੇ ਦਾ ਇੱਕ ਵਿੱਚ ਤਣਕੇ ਸ਼ਹਿਰ ਜਲੰਧਰ, ਮੇਰੇ ਗੀਤਾਂ ਦੇ ਮੁਖੜੇ ਸੱਜਣ ਹੁੰਦੇ ਦਿਲ ਦੇ ਅੰਦਰ, ਮੇਰੇ ਗੀਤਾਂ ਦੇ ਮੁਖੜੇ ਸੱਜਣ ਵਸਦੇ ਦਿਲ ਦੇ ਅੰਦਰ। ਘਰ ਬਾਰ ਹਵੇਲੀਆਂ ਹੱਥੀ ਲਾਉਣੇ ਪੈ ਗਏ ਤਾਲੇ, ਉਹ ਵਸ ਗਏ ਵਿੱਚ ਪਰਦੇਸਾਂ ਦੇ ਸੋਹਣੇ ਯਾਰ ਜਲੰਧਰ ਵਾਲੇ, ਉਹ ਵਸਦੇ ਵਿੱਚ ਕੈਨੇਡਾ ਦੇ ਉਹ ਸੋਹਣੇ ਯਾਰ ਦੁਆਬੇ ਵਾਲੇ। ਉਹਦਾ ਮਾਝੇ ਵਾਲੇ ਮਾਲਵੇ ਵਾਲੇ ਸਾਰੇ ਉੱਥੇ ਵਸਦੇ। ਹਾਂਜੀ ਹਾਂਜੀ। ਸੋ ਨਵਾਂ ਗੇੜਾ ਗੀਤ ਭਾਈ ਦਾ ਇਹ ਚੱਲ ਰਿਹਾ ਮਾਰਕੀਟ, ਇਹ ਮਾਰਕੀਟ 'ਚ ਚੱਲ ਰਿਹਾ ਜੀ। ਅਤੇ ਆਉਣ ਵਾਲੀ ਜਿਹੜੀ ਗੱਲ ਹੈ ਉਹ ਦੇਬੀ ਮਖਸੂਸਪੁਰੀ ਸਾਹਿਬ ਦੇ ਬਹੁਤ ਸਾਰੇ ਗਾਣੇ ਗਾਏ ਨੇ ਅਤੇ ਉਹਨਾਂ ਦਾ ਗਾਣਾ ਜਿਹੜਾ ਬਿਲਕੁਲ ਰੈਡੀ ਆ ਅਤੇ ਬਹੁਤ ਛੇਤੀ ਜਿਹਦਾ ਉਹ ਅਜੇ ਆਪਾਂ ਸਰਪ੍ਰਾਈਜ਼ ਹੀ ਆ, ਉਹ ਸਰਪ੍ਰਾਈਜ਼ ਹੈ ਬਿਲਕੁਲ, ਦੇਖਾਂਗੇ ਵੀ ਉਹਦਾ ਆਡੀਓ ਵੀਡੀਓ ਮੈਂ ਦੱਸ ਦਿੰਦਾ ਵੀ ਰੈਡੀ ਹੋ ਗਿਆ ਪਰ ਬਹੁਤ ਛੇਤੀ ਤੁਹਾਡੇ ਤੱਕ ਪਹੁੰਚਾ ਰਹੇ ਅਸੀਂ। ਵਾਹ ਜੀ ਵਾਹ। ਅਤੇ ਜਿਹੜੇ ਵੀਰ ਸਾਡੇ ਫੋਰਨ ਦੇ ਵਿੱਚ ਰਹਿੰਦੇ ਨੇ ਅਤੇ ਜਾਂ ਸਾਡੇ ਇਸ ਇੰਡੀਆ ਦੇ ਵਿੱਚ ਜਾਂ ਪੰਜਾਬ ਦੀ ਧਰਤੀ 'ਤੇ ਰਹਿੰਦੇ ਨੇ, ਸਾਡੇ ਪ੍ਰੋਗਰਾਮ ਦਾ ਇੱਦਾਂ ਹੀ ਆਨੰਦ ਮਾਣਦੇ ਰਹੋ। ਸਾਡਾ ਇਹ ਹਰਮਨ ਪਿਆਰਾ ਪ੍ਰੋਗਰਾਮ ਸਾਡੇ ਵਿਹੜੇ, ਅਤੇ ਜਾਂਦੇ ਜਾਂਦੇ ਮੈਂ ਚਾਹੁੰਦਾ ਕਿ ਕੋਈ ਤੁਹਾਡਾ ਮਨਪਸੰਦ ਗਾਣਾ ਜਿਹੜਾ ਤੁਹਾਨੂੰ ਬਹੁਤ ਵਧੀਆ ਲੱਗਦਾ, ਕੁਝ ਇਹੋ ਜਿਹਾ ਗੀਤ ਜਿਹੜਾ ਸਰੋਤਿਆਂ ਨੂੰ ਤਾਂ ਵਧੀਆ ਵਧੀਆ ਲੱਗਦਾ ਪਰ ਤੁਹਾਨੂੰ ਬਹੁਤ ਵਧੀਆ ਲੱਗਦਾ, ਉਹ ਹੋ ਜੀ। ਅਸਲ ਵਿੱਚ ਬਹੁਤ ਸਾਰੇ ਗਾਣੇ ਜਿਹੜੇ ਦਿਲ ਦੇ ਬਹੁਤ ਕਰੀਬ ਹੁੰਦੇ ਆ, ਕਿਉਂਕਿ ਸਾਨੂੰ ਸਾਰੇ ਗਾਣੇ ਪਿਆਰੇ ਹੀ ਹੁੰਦੇ ਆ। ਅਸੀਂ ਮੈਨੂੰ ਜਿਹੜਾ ਲੱਗਦਾ ਮੈਂ ਪੁੱਛ ਲਿਆ, ਤੁਹਾਨੂੰ ਜਿਹੜਾ ਲੱਗਦਾ ਤੁਸੀਂ ਪੁੱਛ ਲਿਆ, ਹੁਣ ਜਿਹੜਾ ਮੈਨੂੰ ਲੱਗਦਾ ਜੇ ਇੱਦਾਂ ਕਹੋ ਤਾਂ ਫਿਰ ਇਹਦਾ ਮਤਲਬ ਤੁਹਾਡਾ ਟਾਈਮ ਮੈਨੂੰ ਲੱਗਦਾ ਵੀ ਕਹਿ ਕੇ ਵਧਾਉਣਾ ਪੈਣਾ ਭਾਈ, ਤੁਸੀਂ ਵਧਾ ਲਿਆ ਨਹੀਂ, ਖੁੱਲ੍ਹਾ ਟਾਈਮ ਹੈ ਜੀ, ਤੁਸੀਂ ਕੋਈ ਗੱਲ ਆਪਾਂ ਕਹਿ ਸਕਦੇ ਹਾਂ। ਮੇਰਾ ਇੱਕ ਗਾਣਾ ਦੇਬੀ ਸਾਹਿਬ ਦਾ ਲਿਖਿਆ ਸੀ, ਵੈਸੇ ਸਭ ਹੀ ਇਸ ਪੂਰੀ ਬਹੁਤ ਸਾਰੇ ਹੋਰ ਮੁੰਡੇ ਪਿੰਦੂ ਦੀਪ ਅਲਾ ਚੌਰੀਆ ਸਾਰਿਆਂ ਨੇ ਮੈਂ ਗਾਏ ਨੇ ਪਰ ਦੇਬੀ ਸਾਹਿਬ ਦਾ ਆਸ਼ੀਰਵਾਦ ਮੈਨੂੰ ਮਿਲ ਜਾਂਦਾ ਇਹਦੇ ਲਈ। ਇਹ ਉਹਨਾਂ ਦਾ ਗਾਣਾ ਸੀ ਇੱਕ, ਉਹ ਮੈਂ ਸਾਰੇ ਸਰੋਤਿਆਂ ਨਾਲ ਸਾਂਝਾ ਕਰਦਾ ਤੁਹਾਡੇ ਨਾਲ ਵੀ ਕਰਦਾ। ਵਕਤ ਨੂੰ ਆਖ ਹਰਨੇ ਪੈਂਦੇ ਹੁੰਦੇ ਫੱਟ ਸੱਜਣਾ ਨੇ ਲਾਏ, ਦੇਬੀ ਜੀ ਨੇ ਮੁੜ ਨਹੀਂ ਆਉਣਾ, ਉਹਦੀ ਯਾਦ ਵੀ ਕਾਨੂੰ ਆਏ, ਉਹਦੀ ਯਾਦ ਵੀ ਕਾਨੂੰ ਆਏ, ਉਹ ਕਦੇ ਤੈਨੂੰ ਵੀ ਸਾਡੀ ਯਾਦ ਆਈ ਨੀ, ਨਿੱਤ ਯਾਦ ਆਉਣ ਵਾਲੀਏ, ਉਹ ਜਾਂਦੀ ਆਖਣਾ ਹੋ ਜਾਂਦੀ ਆਖਣਾ, ਵੈਰ ਨੇ ਲਾਈ ਨੀ ਹਾਸੇ ਪਾਣੇ ਲਾਉਣ ਵਾਲੀਏ, ਕਦੇ ਤੈਨੂੰ ਵੀ ਸਾਡੀ ਯਾਦ ਆਈ ਨੀ, ਨਿੱਤ ਯਾਦ ਆਉਣ ਵਾਲੀਏ ਨੀ, ਨਿੱਤ ਯਾਦ ਆਉਣ ਵਾਲੀਏ। ਕੀ ਖਾਂਦੇ ਹੋ ਭਾਜੀ? ਦੇਖੋ ਜੀ ਕੀ ਖਾ, ਮੈਨੂੰ ਸਮਝ ਨਹੀਂ ਲੱਗੀ ਭਾਜੀ ਹੋਣੀ ਕਿੱਦਾਂ
ਫੀਲ ਲੈ ਕੇ ਇੱਕ ਸੁਰ ਸੁਰ ਕਿਆ ਬਾਤ ਹੈ ਜੀ। ਔਰ ਦੂਸਰੀ ਗੱਲ ਹੈ ਮੈਂ ਜਦੋਂ ਤੁਸੀਂ ਕਈ ਵਾਰੀ ਗਲਤੀਆਂ ਗੁਸਤਾਖੀਆਂ ਮੈਂ ਤੁਹਾਡੇ ਹੁੰਦੀਆਂ ਨੇ ਪਰ ਇੰਨੀ ਕੋਸ਼ਿਸ਼ ਕਰੀ ਦੀ ਆ ਵੀ ਮਾਲਕ ਨੂੰ ਯਾਦ ਕਰਕੇ ਵੀ ਚਲੋ ਜੇ ਉਹਦੀ ਰਜ਼ਾ 'ਚ ਜਿੰਨਾ ਉਹਨੇ ਬਖਸ਼ਿਆ ਇਹ ਥੋੜ੍ਹਾ ਪਤਾ ਜਿੰਨਾ ਕੁ ਗਾਉਣਾ ਆਉਂਦਾ ਬਹੁਤਾ ਤਾਂ ਆਉਂਦਾ ਨਹੀਂ ਮੈਨੂੰ ਪਰ ਜਿੰਨਾ ਵੀ ਸਰੋਤੇ ਕਬੂਲਦੇ ਨੇ ਉਹਨਾਂ ਕੁ ਜ਼ਰੂਰ ਕੋਸ਼ਿਸ਼ ਕਰੀ ਦੀ ਵੀ ਉਹਨਾਂ ਤੱਕ ਪਹੁੰਚਾਇਆ ਜਾਵੇ। ਮੈਂ ਜਦੋਂ ਤੁਸੀਂ ਗਾ ਰਹੇ ਮੈਂ ਤੁਹਾਡਾ ਗਲਾ ਦੇਖ ਰਿਹਾ ਸੀ ਅਤੇ ਪੂਰਾ ਮਤਲਬ ਜ਼ੋਰ ਲਾ ਕੇ ਮਤਲਬ ਕਹਿੰਦਾ ਭਾਵ ਕਿ ਭਾਅ ਜੀ ਉਹਨਾਂ ਦੀ ਗਾਇਕੀ ਮਾਂ ਸਰਸਵਤੀ ਦਾ ਪੂਰਾ ਵਾਸ ਹੈ ਜੀ। ਪਰਮਾਤਮਾ ਕਰੇ ਤੁਹਾਡੀ ਗਾਇਕੀ ਇੱਦਾਂ ਹੀ ਬੁਲੰਦ ਰਹੇ ਔਰ ਤੁਹਾਡੇ ਸਰੋਤੇ ਤੁਹਾਨੂੰ ਚਾਹੁਣ ਵਾਲੇ ਇੱਦਾਂ ਹੀ ਪਿਆਰ ਕਰਦੇ ਰਹਿਣ। ਸੋ ਦੋਸਤੋ ਬੜਾ ਅੱਛਾ ਲੱਗਾ ਜੀ ਸਾਡੇ ਵਿਹੜੇ ਅੱਜ ਰਣਜੀਤ ਰਾਣਾ ਜੀ ਪਹੁੰਚੇ, ਸਾਨੂੰ ਬੜੀ ਖੁਸ਼ੀ ਹੋਈ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਕੋਟ ਕੋਟ ਧੰਨਵਾਦ। ਆਪਾਂ ਇੱਕ ਜਾਂਦੇ ਜਾਂਦੇ ਇੱਕ ਇੱਕ ਮੈਨੂੰ ਲੱਗਦਾ ਮੇਰੇ ਉਦਾਸ ਗਾਣੇ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਸਰੋਤੇ। ਹਾਂ ਜਾਂਦੇ ਜਾਂਦੇ ਹੋ ਜਾਏਗਾ ਵੀ ਨਹੀਂ ਮੈਂ ਹੁਣ ਸਾਈਡ ਨਹੀਂ ਨਾ ਗਾਉਣਾ, ਸਾਈਡ ਦੀ ਬੀਟ ਬੀਟ ਮੈਂ ਬੀਟ ਗਾਈਏ ਥੋੜ੍ਹਾ ਜਿਹਾ ਇੱਦਾਂ ਹੋ ਜਾਏ, ਆਜੋ ਮੂਡ ਜਿਹਾ ਬਣ ਜਾਏ। ਲਓ ਜੀ ਆਜੋ ਹੋ ਜਾਓ ਤਿਆਰ ਜੀ ਤੁਸੀਂ। ਹਾਂਜੀ ਉਹ ਕਿੰਨੀ ਸੋਹਣੀ ਤੂੰ ਲੱਗਦੀ ਜਦ ਨੱਚਦੀ ਬੋਲੀਆਂ ਪਾਵੇਂ, ਕਿੰਨੀ ਸੋਹਣੀ ਤੂੰ ਲੱਗਦੀ ਉਹ ਜਦ ਨੱਚਦੀ ਬੋਲੀਆਂ ਪਾਵੇਂ, ਗੱਭਰੂ ਹੁਲਾਰੇ ਗਿਣਦੇ ਗੱਭਰੂ ਹੁਲਾਰੇ ਗਿਣਦੇ ਉਹ ਜਦ ਪਤਲੇ ਦੇ ਲੱਕ ਨੂੰ ਹਲਾਵੇਂ, ਕਿੰਨੀ ਸੋਹਣੀ ਤੂੰ ਲੱਗਦੀ ਨੀ ਜਦ ਨੱਚਦੀ ਬੋਲੀਆਂ ਪਾਵੇਂ, ਕਿੰਨੀ ਸੋਹਣੀ ਤੂੰ ਲੱਗਦੀ ਉਹ ਜਦ ਨੱਚਦੀ ਬੋਲੀਆਂ ਪਾਵੇਂ। ਕੁਰਸੀ ਤੇ ਨਾ ਬੈਠਾ ਤਾਂ ਮੈਂ ਨੱਚਣ ਲੱਗ ਪੈਣਾ ਤੇ ਮੈਂ ਫਿਰ ਇੱਕ ਵਾਰੀ ਕਹਿੰਦਾ ਵੀ ਕਿੰਨੀ ਸੋਹਣੀ ਤੂੰ ਲੱਗਦੀ। ਨਹੀਂ ਮੈਂ ਫਿਰ ਤੂੰ ਨਹੀਂ ਮੈਂ ਨਹੀਂ ਹੋਣਾ ਸੀ, ਮੈਂ ਫਿਰ ਕੁੜੀ ਥੋੜੀ ਹਾਂ, ਮੈਂ ਮੁੰਡਾ ਮੈਂ ਬੁੱਢਾ। ਇਹਨੇ ਬੁੱਢਾ ਬੁੱਢਾ ਤਾਂ ਬੰਦਾ ਸਾਰੀ ਉਮਰ ਨਹੀਂ ਹੁੰਦਾ ਜੀ, ਵੈਸੇ ਵੀ ਦਿਲ ਹੋਣਾ ਚਾਹੀਦਾ ਜਵਾਨ। ਉਮਰਾਂ 'ਚ ਕੀ ਰੱਖਿਆ ਮਾਨ ਸਾਹਿਬ ਨੇ ਕਿਹਾ ਤੇ ਦੋਸਤੋ ਮੈਂ ਨਹੀਂ ਚਾਹੁੰਦਾ ਕਿ ਪ੍ਰੋਗਰਾਮ ਦਾ ਹੁਣ ਆਪਾਂ ਇੱਥੇ ਐਂਡ ਕਰੀਏ ਕਿਉਂਕਿ ਵਕਤ ਜਿਹੜਾ ਸਾਨੂੰ ਇਜਾਜ਼ਤ ਨਹੀਂ ਦੇ ਰਿਹਾ, ਟਾਈਮ ਇਜਾਜ਼ਤ ਨਹੀਂ ਦੇ ਰਿਹਾ। ਅਗਲੇ ਪ੍ਰੋਗਰਾਮ ਵਿੱਚ ਫਿਰ ਮਿਲਾਂਗੇ, ਇਸੇ ਪ੍ਰੋਗਰਾਮ ਵਿੱਚ ਸਾਡੇ ਵਿਹੜੇ ਨਵੀਂ ਸ਼ਖਸੀਅਤ ਦੇ ਨਾਲ, ਨਵੇਂ ਕਲਾਕਾਰ ਦੇ ਨਾਲ। ਵੈਸੇ ਕਲਾਕਾਰ ਸਾਡੇ ਲਈ ਹਮੇਸ਼ਾ ਨਵੇਂ ਹੀ ਰਹਿੰਦੇ ਨੇ, ਤਰੋ ਤਾਜ਼ਾ ਰਹਿੰਦੇ ਨੇ। ਜਿਵੇਂ ਰਾਣਾ ਭਾਅ ਜੀ ਆ ਪੰਜਾਬੀ ਮਾਂ ਬੋਲੀ ਦੀ ਸੇਵਾ ਕਰ ਰਿਹਾ ਅਤੇ ਇਸ ਤਰ੍ਹਾਂ ਹੀ ਉਹ ਸੇਵਾ ਕਰਦੇ ਰਹਿਣਗੇ। ਮਿਹਰਬਾਨੀ, ਸ਼ੁਕਰੀਆ ਤੁਹਾਡਾ। ਇੱਦਾਂ ਦਾ ਪਿਆਰਾ ਪ੍ਰੋਗਰਾਮ, ਹਰਮਨ ਪਿਆਰਾ ਪ੍ਰੋਗਰਾਮ ਇਸ ਤਰ੍ਹਾਂ ਹੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਸਾਡੇ ਵਿਹੜੇ ਦੇਖਦੇ ਰਹੋ ਇਸੇ ਚੈਨਲ 'ਤੇ। ਥੈਂਕ ਯੂ ਜੀ।